सारे साथियों का धन्यवाद है। तुसी सारे अनु मैं सवेरे सवेरे अज जड़ी है तकलीफ दिती है। कई दिनों दी सोच विचार तो बाद अज मैं फैसला किया है कि अज मैं भारतीय जनता पार्टी नूं अलविदा कह रहा। भारतीय जनता पार्टी तो अस्तीफा दे रहा और इहदे बाद क्योंकि तुसी उत्सव तो कि इहदे बाद की होएगा, इहदे बाद मैं फौरी तौर दे उपर दिल्ली रवाना हो रहा हुणे ही, और दिल्ली रवाना होने तो बाद मैं कांग्रेस पार्टी दे विच शामिल हो रहा। कारण की रहे डॉक्टर साहब, तुहानू थोड़े चिर की तुहाडा मोह भंग हो गया बीजेपी नूं, क्योंकि तो बड़े कहिंदे लाभ लक्ष्या दे नाल तुसी बीजेपी शामिल होए सीगे। कहते कुछ तो मजबूरियां रही होंगी, ऐसे तो कोई वफादार बेवफा नहीं होता। ये सुनील जाखड़ भी ये गल कहता हूं, याद है तुहानू कि जदों शामिल होने लगा सी कोई गल्लां ते हैगियां ही हैं, लेकिन क्योंकि अज वो मैं अज दा दिन तुहानू ये इतलाह करन वास्ते और ये अपनी अनाउंसमेंट वास्ते अज मीडिया दे रूबरू होया। अज दा दिन मैं सिर्फ ये कहना चाहना है कि मैं भारतीय जनता पार्टी नूं छड़ रहा। उदा कारण मोटा जा ये भी है कि पूरा देश जड़ा है वो इस गल नूं देख रहा है कि जड़ा देश है वो कांग्रेस पार्टी दे हत्थां च ही सुरक्षित है, और सब धर्मां दे नाल मिल के सब नूं लै के अगर कोई पार्टी चल सकती है तो वह कांग्रेस पार्टी है। और इसलिए मैं तुहानूं इह गल कही है कि भाई मैं देख चुका है सारा कुछ, मैं देखने दे बावजूद ही फैसला लिया है कि जदों मैनू ये महसूस हो गया इस गल वास्ते कि भाई इस जगह दे उपर सब नूं लैके चलन दी नीति नहीं है, इस नीति नूं मैं छड़ के राहुल गांधी दे दौरे तो बाद ये फैसला लिया गया कि तुसी कांग्रेस छड्डो। भाई राहुल जी आए थे इत्थे कोई शक नहीं हैगा, लेकिन वो कोई शक नहीं कि उन्होंने दौरे तो बाद मैं फैसला लिया, पर उदों तुहाडी मुलाकात दा भी जिक्र हो रहा कि तुसी उन्हां नूं मिले। देखो इस दे वास्ते मैं कुछ नहीं कहना चाहुंदा, लेकिन मैं ये गल कहना है कि मेरी हाईकमान दे नाल गल हुई। शहर वास्ते पंजाब वास्ते जड़ा आ ओ बीजेपी गुड सीन नहीं है। थोड़े दिन पहले अमित शाह आंदे ने, तुसी उन्हां नूं मिलन भी जांदे हो, की लगता है कि तुहानूं भी डॉक्टर राजकुमार जो सोच के गए सीगे बीजेपी दे विच मैं शामिल हो जाऊंगा ते मैनूं मिलूगा जां जो भी मैं यही गल कही है कि भाई कुछ तो मजबूरियां रही होंगी, यूं ही तो कोई बेवफा नहीं होता, कोई गल्लां ते होणगियां ही, इस कोई शक नहीं हैगा। लेकिन मैं तुहानूं एक गल कही है कि ये भाई हुण मैं दिल्ली जा रहा, मेरी 12 बजे फ्लाइट है, इहदे बाद वापस मैं आवांगा, ते लेकिन ये वादा कि हुण दोबारा अगली प्रेस कॉन्फ्रेंस अमृतसर। भाजपा च ज्वाइन कीती सी तां तुसीं कांग्रेस हाई कमांड ते कांग्रेस दी लीडरशिप ते वड्डे वड्डे सवाल चक्के सी, अज उसे लीडरशिप नूं मुड़ तों प्रवान कर रहे हो। देखो मैं तुहानूं एक गल की कही है ਬਈ ਜਿਸ ਚੀਜ਼ਾਂ ਵਾਸਤੇ ਮੈਂ ਪ੍ਰਵਾਨ ਕੀਤਾ ਸੀ ਉਹ ਚੀਜ਼ਾਂ ਮੈਨੂੰ ਸਮਾਜ ਨੂੰ ਇਕੱਠੇ ਲੈ ਕੇ ਸਮਾਜ ਦਾ ਤਾਣਾ ਬਾਣਾ ਸਮਾਜ ਦੀ ਬਣਤਰ ਬਣੀ ਕੇ ਚਲਦਿਆਂ ਨਹੀਂ ਦੇਖ ਰਿਹਾ, ਸਮਾਜ ਮੈਂ ਵੰਡਿਆ ਨਜ਼ਰ ਆ ਰਿਹਾ, ਮੈਨੂੰ ਸਮਾਜ ਟੁੱਟਿਆ ਨਜ਼ਰ ਆ ਰਿਹਾ, ਇਸ ਲਈ ਮੈਨੂੰ ਲੱਗਿਆ ਕਿ ਸਮਾਜ ਨੂੰ ਇਕੱਠਿਆ ਨਹੀਂ। ਡਾਕਟਰ ਸਾਹਿਬ ਜਦੋਂ ਤੁਸੀਂ ਕਾਂਗਰਸ ਛੱਡਦੇ ਹੋ ਉਸ ਤੋਂ ਬਾਅਦ ਇੱਕ ਝੜੀ ਲੱਗਦੀ, ਬਹੁਤ ਸਾਰੇ ਆਗੂ ਜਿਹੜੇ ਗਏ ਸੀ, ਹੁਣ ਤੁਸੀਂ ਵਾਪਸ ਜਾ ਰਹੇ ਹੋ, ਕੀ ਹੋਰ ਵੀ ਹੈ ਕੋਈ ਅਸੀਂ ਲਿਸਟ ਜਿਹੜੇ ਵਾਪਸੀ ਕਰ ਰਹੇ ਹੋ? ਬਹੁਤ ਸਾਰੇ, ਮੈਂ ਕਿਹਾ ਬਹੁਤ ਸਾਰੇ ਮੇਰੇ ਹਮਸਫ਼ਰ ਹੈ, ਔਰ ਅੱਜ ਵੀ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਦਿੱਲੀ ਮੈਂ ਜਾ ਰਿਹਾ, ਔਰ ਉਹਦੇ ਵਿੱਚ ਵੀ ਤੁਹਾਨੂੰ ਕਈ ਹੋਰ ਚਿਹਰੇ ਵੀ ਦੇਖਣ ਨੂੰ ਮਿਲਣਗੇ। ਇਹਦਾ ਕੀ ਮਤਲਬ ਹੈ ਕਿ ਡਾਕਟਰ ਰਾਜਕੁਮਾਰ ਵੇਰਕਾ ਤੋਂ ਇਲਾਵਾ ਬਾਕੀ ਜਿਹੜੇ ਕਾਂਗਰਸੀ ਬੀਜੇਪੀ 'ਚ ਗਏ ਸੀ ਉਹ ਵੀ ਘੁਟਣ? ਮੈਂ ਤੁਹਾਨੂੰ ਇਹ ਕਿਹਾ ਕਿ ਅੱਜ ਤੁਸੀਂ ਵੇਟ ਕਰੋ ਬਾਅਦ ਦੁਪਹਿਰ ਦੀ, ਮੈਂ ਤੁਹਾਨੂੰ ਇਹ ਕਿਹਾ ਕਿ ਬਾਅਦ ਦੁਪਹਿਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੀਜੇਪੀ 'ਚ ਸ਼ਾਮਿਲ ਹੋ ਸਕਦੇ। ਡਾਕਟਰ ਰਾਜਕੁਮਾਰ ਵੇਰਕਾ ਪੰਜਾਬ ਦੀ ਸਿਆਸਤ 'ਚ ਇੱਕ ਵੱਡਾ ਦਲਿਤ ਚਿਹਰਾ ਮੰਨਿਆ ਜਾਂਦਾ ਹੈ, ਕੀ ਮੰਨੀਏ ਕਿ ਜਿਹੜਾ ਸੀ ਭਾਜਪਾ ਤੋਂ ਤੁਹਾਡਾ ਮੋਹ ਭੰਗ ਹੋਇਆ ਕਿ ਭਾਜਪਾ ਨੇ ਦਲਿਤ ਸਮਾਜ ਦਾ ਕੋਈ ਬੰਦਾ ਮਾਨ ਸਨਮਾਨ ਨਹੀਂ ਕੀਤਾ? ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਬਈ ਦਲਿਤ ਹੋਵੇ ਮਿਨੋਰਟੀ ਹੋਵੇ ਬਈ ਉਹਨਾਂ ਦੇ ਵਿੱਚ, ਮੈਂ ਤੁਹਾਨੂੰ ਇੱਕ ਗੱਲ ਕੀ ਕਹੀ ਹੈ ਕਿ ਮੈਨੂੰ ਲੱਗਾ ਹੈ ਕਿ ਇਹ ਜਿਹੜੀ ਹੈ ਉਹ ਗੈਰ ਬਰਾਬਰੀ ਹੈ ਬੀਜੇਪੀ ਦੇ ਅੰਦਰ, ਉਹ ਬਰਾਬਰੀ ਨਹੀਂ ਹੈਗੀ, ਮੈਂ ਤੁਹਾਨੂੰ ਮੋਟੀ ਜਿਹੀ ਗੱਲ 'ਤੇ ਦੱਸ ਦਿੱਤੀ ਹੈ। ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿਤੀ ਕਿ ਜਿੰਨੇ ਕਿ ਤੁਸੀਂ ਸਰਲ ਤਰੀਕੇ ਦਾ ਸਵਾਲ ਪੁੱਛਿਆ ਉਹਦਾ ਮੈਂ ਸਰਲ ਤਰੀਕੇ ਨਾਲ ਇਸ ਲਈ ਜਵਾਬ ਦਿੱਤਾ ਕਿ ਮੈਂ ਤਾਂ ਸਾਫ਼ ਕੋਈ ਜਿਹਾ ਇਨਸਾਨ ਹੈ, ਸਿੱਧੀ ਜਿਹੀ ਗੱਲ ਕਰਨੀ ਪਸੰਦ ਕਰ ਲੈਂਦਾ। ਔਰ ਮੈਂ ਤੁਹਾਨੂੰ ਇਹ ਵੀ ਦੱਸਤਾ ਕਿ ਭਾਈ ਮੈਂ ਦਿੱਲੀ ਚੱਲਿਆ ਜੇ
ਤੇ ਮੈਂ ਚੱਲਿਆ ਕਾਂਗਰਸ 'ਚ ਸ਼ਾਮਿਲ ਹੋਣ ਲਈ। ਇਹ ਵੀ ਮੈਂ ਤੁਹਾਨੂੰ ਦੱਸਤਾ ਕਿ ਮੇਰੇ ਹਮਸਫ਼ਰ ਵੀ ਬਹੁਤ ਸਾਰੇ ਲਿਸਟ ਦੇ ਵਿੱਚ ਹੈਗੇ ਆ। ਡਾਕਟਰ ਸਾਹਿਬ ਇੱਕ ਸਿੱਧਾ ਸਵਾਲ, ਤੁਸੀਂ ਕਿਹਾ ਸਿੱਧੀ ਜੀ ਗੱਲ ਕਰਦਾ, ਸਿੱਧਾ ਸਵਾਲ ਇਹ ਹੈ ਕਿ ਕਾਂਗਰਸ ਪਹਿਲਾਂ ਤੁਸੀਂ ਛੱਡੀ, ਉਹਦੇ 'ਤੇ ਸਵਾਲ ਖੜੇ ਕੀਤੇ, ਫਿਰ ਬੀਜੇਪੀ 'ਚ ਗਏ, ਬੀਜੇਪੀ ਦੇ ਸਵਾਲ ਤੀਜਾ ਵਿਕਲਪ ਤੁਹਾਡੇ ਕੋਲ ਆਮ ਆਦਮੀ ਪਾਰਟੀ। ਮੈਂ ਤੈਨੂੰ ਇਹ ਕਿਹਾ ਕਿ ਮੇਰੇ ਕੋਲ ਕੋਈ ਵਿਕਲਪ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਮੈਂ ਸਿਰਫ ਆਪਣੇ ਘਰ ਵਾਪਸ ਜਾ ਰਿਹਾ, ਉਹ ਇਸ ਤੋਂ ਇਲਾਵਾ ਹੋਰ ਕੁਛ ਨਹੀਂ। ਗਲਤੀ ਸੁਧਾਰਨ ਜਾ ਰਿਹਾ ਡਾਕਟਰ, ਮੈਂ ਕਿਹਾ ਇਹ ਵੀ ਮੰਨ ਲਓ ਕਿ ਮੈਂ ਗਲਤੀ ਸੁਧਾਰਨ ਜਾ ਰਿਹਾ, ਇੰਤਜ਼ਾਰ ਕਰੋ ਇੰਤਜ਼ਾਰ ਕਰੋ, ਮੇਰੇ ਬਹੁਤ ਸਾਰੇ ਹਮ ਸਫ਼ਰ ਹੈਗੇ ਆ, ਮੈਂ ਤੁਹਾਨੂੰ ਇਹ ਗੱਲ ਦੱਸ ਦਿੱਤੀ। ਡਾਕਟਰ ਸਾਹਿਬ ਦੱਸੋ ਆਖਰੀ ਸਵਾਲ, ਇਹ ਜਿਹੜਾ ਸਾਰਾ ਹੁਣ ਲਾਣਾ ਪਾਣਾ ਹੈਗਾ ਬੀਜੇਪੀ ਦੇ ਵਿੱਚ, ਤੁਹਾਡੇ ਪੁਰਾਣੇ ਸਾਥੀ ਨੇ ਜਾਖੜ ਸਾਹਿਬ ਵੀ ਲਾ ਲਓ, ਜਿੰਨੇ ਵੀ ਹੈਗੇ ਨੇ, ਪਰ ਉੱਥੇ ਕਿਉਂ ਨਹੀਂ ਤੁਹਾਡੀ ਬੌਂਡਿੰਗ, ਕਿਉਂ ਨਹੀਂ ਫਿੱਟ, ਕਿਉਂ ਨਹੀਂ ਬੈਠੀ, ਕੀ ਚੱਕਰ ਹੈ? ਕਿਉਂਕਿ ਤਰੁਣ ਚੁੱਗ ਦਾ ਵੀ ਨਾਮ ਸਾਹਮਣੇ ਆ ਰਿਹਾ ਕਿ ਉਹਨਾਂ ਨੇ ਸਪੋਰਟ ਨਹੀਂ ਤੁਹਾਡੀ ਕੀਤੀ ਹੈ। ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਇਹ ਕਿਹਾ ਕਿ ਬਈ ਅੱਜ ਦਾ ਦਿਨ ਮੇਰੀ ਜਿੰਨੀ ਕੁ ਇਨਫੋਰਮੇਸ਼ਨ ਦੇਣ ਦਾ ਸੀ ਉਹ ਮੈਂ ਮੀਡੀਆ ਨਾਲ ਸ਼ੇਅਰ ਕਰਨ ਵਾਲੀ ਗੱਲਾਂ ਕਰ ਦਿੱਤੀਆਂ। ਹੁਣ ਮੈਂ ਤੁਹਾਨੂੰ ਇਹ ਕਿਹਾ ਕਿ ਵੇਟ ਕਰੋ, ਅੱਜ ਮੈਂ ਦਿੱਲੀ ਜਾ ਰਿਹਾ, ਦਿੱਲੀ ਜਾਣ ਤੋਂ ਬਾਅਦ ਫਿਰ ਵਾਪਸ ਆ ਰਿਹਾ, ਔਰ ਉਹਦੇ ਬਾਅਦ ਫਿਰ ਮੈਂ ਮੀਡੀਆ ਨਾਲ ਸੰਬੋਧਿਤ ਹੋਵਾਂਗਾ, ਔਰ ਉਸ ਵਕਤ ਮੈਂ ਕਾਂਗਰਸ ਦੀ ਪਲੇਟਫਾਰਮ 'ਤੇ ਗੱਲ ਕਰਾਂਗਾ।